जिला फिरोजपुर के पिंड च मची हफड़ा दफड़ी। पिंड रुकना बेगू विखे गैस सिलेंडर नू लगी अग। सारे सिलेंडर शुरू किया, जकदम ज्यादा अग लग गई। बुढ़ी चाह बना लगी, जकदम ही ज्यादा अग लग गई। पता नहीं लगे उदू बाद कि अग, मिनटों मिनट ही पंजा मिनट छत थले डिग गई जी, इन्नी अग लगी। जिला फिरोजपुर के पिंड रुकना बेगू विच उस समय हफड़ा दफड़ी मच गई जदों एक घर च गैस सिलेंडर नू अग लगन कारण एक गरीब दा सब कुछ सड़ के सुआह हो गया। जानकारी दिंदिया परिवारक मैंबरां ने दस्या कि ओ गैस एजेंसी तो सिलेंडर लेके आए सन अते जदों उन्हां उस सिलेंडर नू चालू किया तां सिलेंडर नू अचानक अग लग गई। अग इन्नी भयानक सी कि उन्हां मसा भज दौड़ करके अपनी जान बचाई। परिवार दा कहना है कि इस अग दे कारण उन्हां दा सब कुछ उजड़ चुकिया अते घर दा सारा समान सड़ के सुआह हो गया। उन्हें कहा कि वह पहले ही गरीबी में जी रहे ने, घर के हालात बहुत माड़े ने। कोरोना महामारी कारण वह रोटी खाने का भी गुजारा मसा ही करते हैं। परिवार ने दसा कि वह अपनी लड़की के विआह की तैयारी कर रहे हैं अते जो उन्हें अपनी लड़की के विआह लई समान बनाया सी जिवें कपड़े भांडे इतों तक कि जो लड़की लई थोड़े बहुते गहने बनाए सी वह भी अग की भेट चढ़ गए। परिवार ने समाज सेवी संस्थावां अते प्रशासन तो मदद की गुहार लगाई है। उन्हें कहा कि साडी मदद की जाए। चढ़दी कला टाइम टीवी के पत्रकार ने घर पहुंच के परिवारक मैंबरां नाल गल की। आओ सुनते हैं इन्हां दा की कहना है। असी पहुंचे हाँ फिरोजपुर के लागे एक छोटे जे पिंड रुकना बेगू विखे, जिथे कि एक दो दिन पहला एक गैस सिलेंडर नू अचानक अग लग जाती है तो एक गरीब परिवार का पूरा घर सड़ के तबाह हो जाता है। असी थोनू दृश्य दिखाने उन्होंने घर का, सड़े हुए घर का जो बुरे तरीके सड़ चुकिया ये सिलेंडर है। जो इस अचानक अग लगी सी असी थोनू कोशिश करते हैं इस घर नू दिखाउण दी। ये जो छत आ ये बिल्कुल पूरे तरीके नाल बाले टाइलां सड़ के सुआह हो चुके आ। जो इन्हां दा समान है, जो भी कपड़ा लीड़ा वो सारा सड़ के सुआह हो चुकिया। असी थोनू दिखाउण दी कोशिश करते हैं जो भी इन्हां ने इन्हां दा समान गलास कपड़े सारा समान सड़ के सुआह चुकिया। बच्चियां दियां जो किताबां इन्हां दे परिवार नाल असी गलबात कीती आ, जो बच्चे आ इन्हां दियां पंज कुड़ियां ने, वड्डी लड़की दी कुछ दिनां तक मैरिज करनी सीगी। असी उन्हां दे परिवार नाल गलबात करदे आ। किवें अग लगी जी? इह सारे सिलेंडर शुरू किया, जकदम ज़्यादा अग लग गई। बुढ़िया चाह बनाउण लगी, जकदम ही ज़्यादा अग लग गई। पता नहीं लगे उदू बाद कि अग, मिनटों मिनट ही पंजा मिनट छत थले डिग गई जी, इन्नी अग लगी सी। ये कदों की घटना? ये हैगी मंगलवार की घटना जी। ये किवें अचानक अग किवें लग गई, की काम करन लगे सी जदों अग लगी? ये चाह बनाउण लगे सर जी, सिलेंडर लीक सी सर जी, लीक होने के कारण अग लगी जी। की तुसीं काम की करते हो? मजदूरी करते हैं दिहाड़ी सर जी, भी जो कपड़ा है फुल भांडे टींडे बिस्तरे वगैरह सारा कुछ भी है सी पेटी दे विच, फुल भरी सी पेटी सर जी। कोई समान बचिया भी है? नहीं जी, कोई नहीं बचिया। कल्ले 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 कोई नुकसान मेंबरां नु नुकसान तां मेंबरां तो बच गया जी, ते पौण वाले जिहड़े साडे गल ते लीड़े सी ओही बस पाए रह गए कपड़े, ते सब तबाह हो गया। कदों कदों तक कुड़ी कुड़ी दी शादी सीगी? ਕੁੜੀ ਦੇ ਅਗਲਾ ਹੌਲੀ ਹੌਲੀ ਸਮਾਨ ਬਣਾਉਣ ਲੱਗਦਾ ਹੈ। ਪੰਜ ਸੀਗੀਆਂ ਤੇ ਦੋ ਜਵਾਨਾਂ ਸੀਗੀਆਂ। ਅੱਛਾ, ਪੰਜ ਪੰਜ ਲੜਕੀਆਂ ਤੁਹਾਡੀਆਂ? ਹਾਂਜੀ, ਪੰਜ ਲੜਕੀਆਂ ਤੇ ਜਵਾਨਾਂ ਹੀ ਹੋਈਆਂ ਪਈਆਂ ਸੀ ਦੋਵੇਂ, ਤੇ ਸਮਾਨ ਬਣਾਈ ਜਾਂਦੇ ਸੀਗੇ। ਗੁਜ਼ਾਰਾ ਕਿਵੇਂ ਚੱਲਦਾ ਕਰਦਾ? ਗੁਜ਼ਾਰਾ ਦਿਹਾੜੀ ਧੱਪੇ ਕਰਦੇ ਸੀਗੇ ਤੇ ਆਪ ਵੀ ਹੱਥ ਹਿਲਾਉਂਦੇ ਸੀ ਜੀ। ਇਹ ਤਕਰੀਬਨ ਜਿਹੜਾ ਸਮਾਨ ਸੜਿਆ ਉਹਦੇ ਵਿੱਚ ਤੁਸੀਂ ਦੱਸੋ ਕੀ ਕੀ ਸਮਾਨ ਸੀ, ਕਿੰਨਾ ਸੀ? ਜੋ ਕੁਛ ਨਰਮਾ ਨਰਮਾ ਚੁਗਣ ਜਾਂਦੇ ਸੀ, ਪੈਸਾ ਧੇਲਾ ਵੀ ਸੀਗਾ ਜੀ। ਕਿੰਨੇ ਕੁ ਪੈਸੇ ਸੀਗੇ? ਬਿਸਤਰੇ ਵੀ ਸੀਗੇ, 30,000 ਰੁਪਈਆ ਸੀਗਾ। ਕੁਛ ਬਿਸਤਰੇ ਵੀ ਸੀਗੇ, ਕੁੜੀ ਦੇ ਨਵੇਂ ਬਣੇ ਸੀਗੇ। ਕੁਛ ਉੱਪਰ ਮੇਰੇ ਪੈਸੇ ਜਿਹੜੇ ਲਈਦੇ ਸੀ ਉਹ ਤਾਂ ਅੰਦਰ ਸੀਗਾ, ਤੇ ਬੇਡਾਂ ਤੋਂ ਅੱਗ ਗਾਂਹ ਲੱਗ ਗਈ, ਗੱਦੇ ਨੂੰ ਲੱਗ ਤੇ ਪੇਟੀ ਤੋਂ ਬਿਸਤਰਿਆਂ ਚੜ ਗਈ ਗਾਂ, ਟਰੰਕ ਪੱਖੇ ਸੀ ਦੋ, ਸਾਰਾ ਕੁਛ ਮੱਚ ਗਿਆ ਜੀ। ਇਹ ਜਦੋਂ ਇਹ ਅੱਗ ਲੱਗੀ ਸੀ ਉਦੋਂ ਮੌਕੇ ਤੇ ਤੁਸੀਂ ਕੀ ਉਪਰਾਲਾ ਕੀਤਾ, ਕਿਹਨੂੰ ਦੱਸਿਆ ਜਾਂ ਕੀ? ਸੁਬਹ ਲੈ ਕੇ ਆਂਦਾ ਸੀਗਾ, ਵੀ 3-1 ਵਜੇ ਸ਼ੁਰੂ ਕੀਤਾ ਸੀ, ਬਸ ਸ਼ੁਰੂ ਹੀ ਕੀਤਾ ਸੀਗਾ। ਉਹਦੇ ਫਰਕ ਦਿਨ ਜ਼ਿਆਦਾ ਅੱਗ ਵੱਧ ਗਈ, ਜ਼ਿਆਦਾ ਅੱਗ ਵਧਣ ਦੇ ਕਾਰਨ ਸਾਰਾ ਕੁਛ ਹੋਇਆ ਜੀ। ਸਿਲੰਡਰ ਤੁਸੀਂ ਚਲਾਉਣ ਲੱਗੇ ਸੀ? ਨਹੀਂ, ਗੁੜੀਆ ਚਲਾਉਂਦੇ ਚਲਾਉਂਦੇ। ਕੋਈ ਨੁਕਸਾਨ ਉਹਨਾਂ ਦਾ ਤਾਂ ਨਹੀਂ ਹੋਇਆ? ਨਹੀਂ ਜੀ, ਵੀ ਹੁਣ ਜ ਕਮਰੇ 'ਚ ਕੁਛ ਵੀ ਨਹੀਂ ਰਿਹਾ ਤੇ ਜਾਨੋਂ ਬਚ ਗਏ ਜੀ। ਕੀ ਤੁਸੀਂ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ, ਕਿਸ ਤਰ੍ਹਾਂ ਮਦਦ ਕਰੇ? ਮੰਗ ਤਾਂ ਅਸੀਂ ਆਹ ਨੇ ਆ ਵੀ ਸਾਡਾ ਕਮਰਾ ਬਣ ਜਾਏ ਜੀ,
ਕਮਰਾ ਬੰਜ ਵਿੱਚ ਜੋ ਨੁਕਸਾਨ ਹੋਇਆ ਜੋ ਕੋਈ ਨਸ਼ਾ ਸਾਡਾ ਵੀ ਹੋਇਆ ਕੱਪੜੇ ਦਾ ਤੇ ਉਹ ਜੇ ਸਾਡਾ ਮਿਲ ਜੇ ਤਾਂ ਹੁਣ ਹੁਣ ਜਦੋਂ ਦਾ ਇਹ ਇੱਕ ਦੋ ਦਿਨ ਤੋਂ ਤੁਹਾਡਾ ਕਮਰਾ ਸੜਿਆ ਉਸ ਤੋਂ ਬਾਅਦ ਤੁਸੀਂ ਕਿਵੇਂ ਰਹਿ ਰਹੇ ਹੋ ਕਿੱਥੇ ਰਹਿ ਰਹੇ ਹੋ ਕਿਵੇਂ ਖਾ ਰਹੇ ਹੋ ਅਸੀਂ ਇੱਕ ਕਮਰਾ ਨਾਲ ਦਿਆਂ ਜਾਂ ਭਰਾ ਦਾ ਉਹਨਾਂ ਦੇ ਘਰੇ ਪੈਨੇ ਆ ਜੀ ਉਹਨਾਂ ਦੇ ਕਮਰੇ ਦੀ ਗਾਰਾ ਕਰਦੇ ਹਾਂ ਮਤਲਬ ਤੁਹਾਡੇ ਕੋਲੇ ਜੋ ਆਪਣਾ ਤੁਸੀਂ ਪੂਰੀ ਜ਼ਿੰਦਗੀ ਮਿਹਨਤ ਕਰਕੇ ਜੋ ਜੋੜਿਆ ਸੀ ਕਮਾਇਆ ਸੀ ਉਹ ਤੁਹਾਡਾ ਬਿਲਕੁਲ ਕੁਛ ਵੀ ਨਹੀਂ ਬਚਿਆ ਕੁਛ ਵੀ ਨਹੀਂ ਬਚਿਆ ਉਸ ਵੀ ਨਹੀਂ ਬਚਿਆਗਾ ਜੀ ਬਿਲਕੁਲ ਜੀ ਅਸੀਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਉਹ ਉਹਨਾਂ ਦੇ ਦੱਸਣ ਮੁਤਾਬਕ ਜੋ ਗਲਤੀ ਆ ਉਹ ਇੱਕ ਸਿਲੰਡਰ ਦੀ ਆ ਜੋ ਸਿਲੰਡਰ ਨੂੰ ਅਚਾਨਕ ਅੱਗ ਲੱਗਦੀ ਆ ਉਹ ਸਿਲੰਡਰ ਨੂੰ ਹਜੇ ਲੈ ਕੇ ਹੀ ਆਉਂਦੇ ਆ ਏਜੰਸੀ ਕੋਲੋਂ ਅਤੇ ਉਸੇ ਟਾਈਮ ਹੀ ਉਹਨੂੰ ਅੱਗ ਲੱਗ ਜਾਂਦੀ ਆ ਅਸੀਂ ਬੱਚਿਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਹਾਂਜੀ ਬੇਟਾ ਤੁਹਾਡਾ ਕੀ ਨੁਕਸਾਨ ਹੋਇਆ ਕਿਤਾਬਾਂ ਤੁਹਾਡੀਆਂ ਸੀ ਜੋ ਸੜੀਆਂ ਨੇ ਕਿਹੜੀ ਕਲਾਸ 'ਚ ਪੜ੍ਹਦੇ ਹੋ ਸੱਤਵੀਂ ਕਲਾਸ 'ਚ ਕਿਹੜੇ ਸਕੂਲ 'ਚ ਸਰਕਾਰੀ ਸੀਨੀਅਰ ਬੇਟਾ ਕਿਵੇਂ ਅੱਗ ਕਿਵੇਂ ਲੱਗੀ ਹਾਂਜੀ ਮੈਂ ਚਾਹ ਬਣਾਉਂਦੀ ਪਈ ਸੀ ਅਤੇ ਅੱਗ ਲੱਗ ਗਈ ਮੈਂ ਅਚਾਨਕ ਬਾਹਰ ਆਈ ਅਤੇ ਮੈਂ ਸਾਰਿਆਂ ਨੂੰ ਦੱਸਿਆ ਅਤੇ ਸਾਰਿਆਂ ਨੇ ਅੰਦਰ ਜਾ ਕੇ ਵੇਖਿਆ ਸਮਾਨ ਕੱਢਣ ਦੀ ਕੋਸ਼ਿਸ਼ ਕੀਤੀ ਪਰ ਕੁਛ ਨਹੀਂ ਹੋ ਸਕਿਆ ਇਹਨਾਂ ਨੂੰ ਸਾਰੇ ਲੋਕ ਇਕੱਠੇ ਹੋ ਗਏ ਅੱਗ ਸਿਲੰਡਰ ਨੂੰ ਲੱਗੀ ਸੀ ਸਿਲੰਡਰ ਲੀਕ ਹੁੰਦਾ ਸੀਗਾ ਲੀਕ ਕਰਕੇ ਹਾਂਜੀ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਸਰਕਾਰ ਤੋਂ ਕਿਸ ਤਰ੍ਹਾਂ ਮਦਦ ਹੋਣੀ ਚਾਹੀਦੀ ਤੁਹਾਡੀ ਸਾਡੀ ਮਦਦ ਕੀਤੀ ਜਾਵੇ ਅਸੀਂ ਬਹੁਤ ਗਰੀਬ ਸੀ ਅਤੇ ਹਾਂ ਬਿਲਕੁਲ ਜੀ ਪਰਿਵਾਰ ਦਾ ਇਹ ਕਹਿਣਾ ਹੈ ਕਿ ਸਾਡੀ ਜੋ ਆਰਥਿਕ ਸਥਿਤੀ ਆ ਜੋ ਬਹੁਤ ਮਾੜੀ ਆ ਬੜੀ ਮੁਸ਼ਕਲ ਦੇ ਨਾਲ ਉਹਨਾਂ ਨੇ ਆਪਣਾ ਇਹ ਮਕਾਨ ਆਪਦੀ ਮਿਹਨਤ ਮਜ਼ਦੂਰੀ ਕਰਕੇ ਬਣਾਇਆ ਸੀ ਅਤੇ ਆਪਦੀ ਬੇਟੀ ਦੇ ਲਈ ਥੋੜ੍ਹਾ ਬਹੁਤਾ ਜੋ ਹਰ ਇੱਕ ਪਰਿਵਾਰ ਦੇ ਮਾਤਾ ਪਿਤਾ ਬੱਚਿਆਂ ਮੁੜ ਕੇ ਰੱਖਦੇ ਨੇ ਕਿ ਉਹਨਾਂ ਦੀ ਆਉਣ ਵਾਲੇ ਟਾਈਮ 'ਚ ਸ਼ਾਦੀ ਲਈ ਜ਼ਰੂਰਤ ਪੈਂਦੀ ਆ ਅਤੇ ਉਹਨਾਂ ਨੇ ਗੁਹਾਰ ਲਾਈ ਆ ਸਮਾਜ ਸੇਵੀ ਜਥੇਬੰਦੀਆਂ ਕੋਲੋਂ ਅਤੇ ਪ੍ਰਸ਼ਾਸਨ ਕੋਲੋਂ ਕਿ ਉਹਨਾਂ ਦੀ ਜੋ ਮਾਲੀ ਮਦਦ ਆ ਉਹ ਕੀਤੀ ਜਾਵੇ ਇਸ ਪਰਿਵਾਰ ਦੇ ਕੋਲ ਜੋ ਰਹਿਣ ਦੇ ਲਈ ਆ ਉਹ ਮਕਾਨ ਵੀ ਨਹੀਂ ਇੱਕ ਦੋ ਦਿਨ ਤੋਂ ਇਹ ਪਰਿਵਾਰ ਆਪਣੇ ਨਾਲ ਦੇ ਘਰ ਦੇ ਵਿੱਚ ਜਾ ਕੇ ਰਹਿ ਰਿਹਾ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਵੀ ਅਪੀਲ ਕਰਦੇ ਹਾਂ ਸਮਾਜ ਸੇਵੀ ਸੰਸਥਾਵਾਂ ਨੂੰ ਕਿ ਅੱਗੇ ਆ ਕੇ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਚੜ੍ਹਦੀ ਕਲਾ ਟਾਈਮ ਟੀਵੀ ਲਈ ਫਿਰੋਜ਼ਪੁਰ ਦਿਹਾਤੀ ਤੋਂ ਸੁਖਵਿੰਦਰ ਸੁਖਸਾਂਦੇ ਦੀ ਰਿਪੋਰਟ ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਤੇ ਲੇਟੈਸਟ ਅਪਡੇਟ ਪਾਉਣ ਲਈ ਪ੍ਰੈਸ ਕਰੋ ਬੈਲ ਆਈਕਨ